सत श्री अकाल जी, ਤੁਹਾਡਾ ਸਵਾਗਤ है जी चैनल जुगलू एजुकेशन विच। अपना IELTS वाला सीजन 2 चल रहा है तो थोनों बहुत वधिया लग रहा, सारिਆਂ ਨੂੰ ਤੁਹਾਨੂੰ ਕਲਾਸੇ ਲਾਉਣ ਦਾ ਨਜ਼ਾਰਾ ਆ ਰਿਹਾ। ਤੇ ਅੱਜ ਆਪਾਂ ਤੀਜਾ ਦਿਨ ਸ਼ੁਰੂ ਕਰਨਾ ਸੀ। ਉਹ ਤੋਂ ਪਹਿਲਾਂ ਆਪਣੇ ਕਲਾਕਾਰ ਸਾਹਿਬ ਨੇ ਜਿਹੜੇ, ਉਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਧਰਮਵੀਰ ਸਰ। ਉਹਨਾਂ ਨੇ ਕਲਾਕ੍ਰਿਤੀ ਬਣਾਈ ਹੋਈ ਆ, ਉਹਨਾਂ ਨੂੰ ਸ਼ੌਂਕ ਆ ਇਹ ਚੀਜ਼ਾਂ ਕਰਨ ਦਾ ਤੇ ਨਾਲ ਲਿਖਿਆ ਵੀ ਹੋਇਆ। ਇਹ ਦੇਖੋ ਇੱਕ ਦਰਖਤ ਆ, ਸੁੱਕਿਆ ਦਰਖਤ ਆ ਨਾ, ਸੁੱਕਾ ਪਿਆ ਗਾ, ਸਾਰੇ ਪੱਤੇ ਝੜੇ ਪਏ ਨੇ, ਕੁਛ ਨਹੀਂ ਹੈਗਾ ਇਹਦੇ ਤੇ, ਐਂ ਇੱਕ ਬੰਝ ਜਿਹਾ ਬਣਿਆ ਖੜਾ। ਤੇ ਪੱਤਝੜ ਵਿੱਚ ਸਿਰਫ ਪੱਤੇ ਝੜਦੇ ਨੇ, ਦਰਖਤ ਨਹੀਂ ਡਿੱਗਦੇ। ਪੱਤੇ ਦੇ ਸਾਰੇ ਚਾਹੇ ਝੜੇ ਪਏ ਨੇ ਪਰ ਆਪ ਖੜਾ ਨਾ, ਇਹ ਆਪ ਤਾਂ ਨਹੀਂ ਡਿੱਗਿਆ। ਇਹ ਜੇ ਆਪ ਡਿੱਗ ਜਾਂਦਾ ਤਾਂ ਕਹਾਣੀ ਖਤਮ ਹੋ ਜਾਂਦੀ। ਹੁਣ ਜੇ ਇਹ ਖੜਾ ਰਿਹਾ, ਪੱਤਝੜ 'ਚ ਡਟ ਕੇ ਖੜਾ ਰਿਹਾ ਹੈ ਨਾ, ਵੀ ਪੱਤੇ ਸਾਰੇ ਝੜ ਗਏ ਦਾ ਝੜ ਗਏ, ਅੰਦਰੋਂ ਇਹ ਆਪਦੀ ਤਾਕਤ ਇਕੱਠੀ ਕਰ ਰਿਹਾ ਤੇ ਇੱਕ ਸਮਾਂ ਫੇਰ ਇਹੋ ਜਾਊਗਾ, ਇਹਦੇ ਦੁਬਾਰੇ ਪੱਤੇ ਫੁੱਟਣਗੇ ਤੇ ਇਹ ਦੁਬਾਰੇ ਹਰਿਆ ਭਰਿਆ ਹੋ ਜਾਊਗਾ। ਇਹ ਗੱਲ ਸਾਡੇ ਸਾਰਿਆਂ ਤੇ ਵੀ ਢੁਕਦੀ ਆ ਵੀ ਸਾਡੇ ਤੇ ਕਿਹੋ ਜਿਹਾ ਮਰਜ਼ੀ ਸਮਾਂ ਆਈ ਜਾਵੇ, ਇਹ ਸਮਝ ਲਿਓ ਵੀ ਸਾਡੇ ਤੇ ਵੀ ਇਹ ਰੁੱਖ ਵਾਂਗੂ ਪੱਤਝੜ ਆ ਗਈ, ਪਰ ਅਸੀਂ ਡਿੱਗਣਾ ਨਹੀਂ, ਅੱਕਣਾ ਨਹੀਂ ਤੇ ਟੁੱਟਣਾ ਨਹੀਂ। ਅਸੀਂ ਖੜੇ ਰਹਿਣਾ, ਉਹਦਾ ਡਟ ਕੇ ਸਾਹਮਣਾ ਕਰਦੇ ਰਹਿਣਾ ਤੇ ਇੱਕ ਦਿਨ ਸਾਡੇ ਪੱਤੇ ਜ਼ਰੂਰ ਫੁੱਟਣਗੇ ਤੇ ਅਸੀਂ ਵੀ ਹਰੇ ਭਰੇ ਹੋ ਜਾਵਾਂਗੇ। ਜਿਵੇਂ ਸੁਰਜੀਤ ਪਾਤਰ ਸਾਹਿਬ ਦੀਆਂ ਵੀ ਬੜੀਆਂ ਹੀ ਖੂਬਸੂਰਤ ਸਤਰਾਂ ਨੇ। ਕੀ ਹੋਇਆ ਜੇ ਪੱਤਝੜ ਆਈ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਤੇ ਇਹ ਸਾਰੀਆਂ ਚੀਜ਼ਾਂ ਅਸੀਂ ਆਪਦੇ ਨਾਲ ਬੰਨ੍ਹ ਕੇ ਰੱਖਣੀਆਂ ਨੇ। ਆਸ਼ਾਵਾਦੀ ਆਪਾਂ ਬਣੇ ਰਹਿਣਾ ਤੇ ਚਾਹੇ ਕੋਈ ਮਰਜ਼ੀ ਸਥਿਤੀ ਆ ਜੇ, ਕਿਹੋ ਜਿਹੇ ਮਰਜ਼ੀ ਹਾਲਾਤ ਹੋਣ, ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ। ਤੇ ਜਿੰਨਾ ਚਿਰ ਅਸੀਂ ਡਟ ਕੇ ਖੜੇ ਆ ਉਹਨਾਂ ਚਿਰ ਸਾਡੀ ਹਾਰ ਨਹੀਂ ਹੁੰਦੀ, ਜਿੰਨਾ ਚਿਰ ਅਸੀਂ ਮੈਦਾਨ 'ਚ ਖੜੇ ਆ। ਤੇ ਜੇ ਅਸੀਂ ਡਟ ਕੇ ਖੜਾਂਗੇ ਫੇਰ ਹੀ ਅਸੀਂ ਮੁਸ਼ਕਲਾਂ ਨਾਲ ਲੜਾਂਗੇ ਤੇ ਫੇਰ ਹੀ ਜਿੱਤਾਂਗੇ। ਤੇ ਆਓ ਹੁਣ ਸਾਰੇ ਜਾਣੇ ਆਪਾਂ ਆਪਣਾ ਜਿਹੜਾ ਸੀਜ਼ਨ 2 ਆ ਉਹਦਾ ਤੀਜਾ ਦਿਨ ਸ਼ੁਰੂ ਕਰਦੇ ਹਾਂ। ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਉਹ ਹੈ ਰਾਈਟਿੰਗ ਤੇ ਸਪੀਕਿੰਗ 'ਚ ਜਦੋਂ ਅਸੀਂ ਵੋਕੈਬੂਲਰੀ ਯੂਜ਼ ਕਰਦੇ ਹਾਂ। ਇੱਕ ਬੜੀ ਅਫਵਾਹ ਕਹਿ ਲਓ ਜਾਂ ਕਹਿ ਲਓ ਇੱਕ ਹਊਆ ਜਿਹਾ ਬਣਿਆ ਹੋਇਆ ਕਿ ਅਸੀਂ ਬੜੇ ਤਕੜੇ ਘੈਂਟ ਹੈ ਨਾ, ਭਾਰੇ ਕਿਲੋ 2-2 ਕਿਲੋ ਦੇ ਸ਼ਬਦ ਵਰਤਣੇ ਨੇ ਆਪਦੀ ਰਾਈਟਿੰਗ 'ਚ ਜਾਂ ਸਪੀਕਿੰਗ 'ਚ, ਫੇਰ ਹੀ ਸਾਡੇ ਬੈਂਡਸ ਆਉਣਗੇ। ਇਹੋ ਜਿਹਾ ਕੁਛ ਨਹੀਂ ਹੁੰਦਾ। ਅਸੀਂ ਕੀ ਕਰਦੇ ਹਾਂ ਨਾ, ਡਿਕਸ਼ਨਰੀ ਚੱਕ ਕੇ ਬਹਿ ਗਏ, ਕਿਤੋਂ ਸਰਚ ਕਰ ਲਿਆ ਵੀ ਬੜੇ ਔਖੇ ਸ਼ਬਦ ਲੈ ਆਉਣੇ ਆ, ਫਿਰ ਉਹਨਾਂ ਨੂੰ ਜਦੋਂ ਅਸੀਂ ਵਿੱਚ ਫਿੱਟ ਕਰਨ ਲੱਗਦੇ ਹਾਂ ਰਾਈਟਿੰਗ 'ਚ ਜਾਂ ਸਪੀਕਿੰਗ 'ਚ, ਉਹ ਸਾਡੇ ਤੋਂ ਹੁੰਦੇ ਕੋਈ ਨਹੀਂ, ਜਾਂ ਉਹਨਾਂ ਨੂੰ ਗਲਤ ਫਿੱਟ ਕਰ ਲੈਂਦੇ ਆ, ਜਾਂ ਸਾਨੂੰ ਉਹ ਯਾਦ ਨਹੀਂ ਰਹਿੰਦੇ, ਸਪੈਲਿੰਗ ਮਿਸਟੇਕਸ ਹੋ ਜਾਂਦੀਆਂ ਨੇ। ਇਹਦੇ ਨਾਲ ਜਿੰਨੇ ਕੁ ਸਾਡੇ ਬੈਂਡਸ ਆਉਣੇ ਸੀ ਉਦੋਂ ਵੀ ਘਟ ਜਾਂਦੇ ਨੇ। ਪਹਿਲੀ ਗੱਲ ਤਾਂ ਇਹ ਗੱਲ ਤੁਸੀਂ ਧਿਆਨ 'ਚ ਰੱਖਣੀ ਆ ਕਿ ਉਹ ਇਹ ਕਹਿੰਦੇ ਹੁੰਦੇ ਨੇ ਵੀ ਅਨਕੋਮਨ ਵਰਡਸ, ਅਨਕੋਮਨ ਉਹਨਾਂ ਦਾ ਮੇਨ ਫੋਕਸ ਹੁੰਦਾ ਨਾ ਵੀ ਜਿਹੜੇ ਆਪਾਂ ਨਾ ਬੋਲਣ ਵੇਲੇ ਜਾਂ ਲਿਖਣ ਵੇਲੇ ਕਾਮਨ ਸ਼ਬਦ ਵਰਤਦੇ ਹਾਂ, ਵੀ ਇਹ ਬੰਦੇ ਨੇ ਉਹਨਾਂ ਨੂੰ ਛੱਡ ਕੇ ਅਨਕਾਮਨ ਸ਼ਬਦ ਵਰਤੇ ਨੇ। ਇਹਦਾ ਮਤਲਬ ਇੰਗਲਿਸ਼ 'ਤੇ ਇਹਦੀ ਕਮਾਂਡ ਵਧੀਆ, ਇਹਦੇ ਸਾਨੂੰ ਪੁਆਇੰਟਸ ਮਿਲਦੇ ਨੇ, ਬੈਂਡਸ ਸਾਨੂੰ ਇਹਦੇ ਮਿਲਦੇ ਨੇ ਇਹ ਚੀਜ਼ ਦੇ। ਤੁਸੀਂ ਕਿਤੇ ਵੀ ਰਾਈਟਿੰਗ ਚੈੱਕ ਕੀਤੀ ਹੋਈ, ਜਿਹੜੀ ਆਫੀਸ਼ੀਅਲ ਐਗਜ਼ਾਮੀਨਰ ਨੇ ਰਾਈਟਿੰਗ ਚੈੱਕ ਕੀਤੀ ਹੁੰਦੀ ਹੈ ਨਾ, ਉਹਦੇ ਥੱਲੇ ਕਮੈਂਟ ਦਿੱਤਾ ਹੁੰਦਾ, ਉਹ ਪੜ੍ਹਿਓ। ਉਹ ਇਹ ਜ਼ਰੂਰ ਮੈਂਸ਼ਨ ਕਰੂਗਾ ਵੀ ਇਹਨੇ ਆਹ ਅਨਕਾਮਨ ਵਰਡਸ ਯੂਜ਼ ਕੀਤੇ ਨੇ, ਨਾਲ ਉਹ ਵਰਡਸ ਲਿਖੂਗਾ ਵੀ ਆਹ ਅਨਕਾਮਨ ਸ਼ਬਦ ਯੂਜ਼ ਹੋਏ ਨੇ। ਇਸ ਕਰਕੇ ਆਪਾਂ ਇਹ ਕੋਸ਼ਿਸ਼ ਕਰਨੀ ਆ ਵੀ ਆਪਾਂ ਜਿੰਨਾ ਕੁ ਸਿੰਪਲ ਰੱਖ ਸਕੀਏ ਓਨਾ ਕੀ ਰੱਖੀਏ, ਬਿਨਾਂ ਗੱਲ ਤੋਂ ਮੱਥਾ ਪਕਾਈ ਕਰਨ ਦੀ ਕੋਈ ਲੋੜ ਨਹੀਂ। ਥੋੜ੍ਹੀ ਜਿਹੀ ਬਸ ਆਪਾਂ ਸਮਾਰਟਨੈਸ ਵਰਤਣੀ ਆ, ਤੇ ਜੇ ਆਪਾਂ ਇਸ ਗੱਲ ਦਾ ਖਿਆਲ ਰੱਖ ਲਾਂਗੇ ਨਾਲੇ ਤਾਂ ਸਾਡੀ ਰਾਈਟਿੰਗ ਵਧੀਆ ਹੋਊਗੀ ਤੇ ਅਸੀਂ ਲਿਖਦੇ ਸਮੇਂ ਰਾਈਟਿੰਗ ਦੇ ਵਿੱਚ ਕੀ ਲਿਖ ਰਹੇ ਹਾਂ ਉਹ 'ਤੇ ਜ਼ਿਆਦਾ ਫੋਕਸ ਕਰਾਂਗੇ ਵੋਕੈਬ ਨਾਲੋਂ। ਨਹੀਂ ਤਾਂ ਅਸੀਂ ਇਹੀ ਗਿਣੀ ਜਾਂਦੇ ਹੁੰਦੇ ਹਾਂ, ਇੱਕ ਪੈਰੇ 'ਚ 2 ਵਰਤਤੇ, ਆਹ ਪੈਰੇ 'ਚ 2 ਮੈਂ ਹੋਰ ਰਾਈਟਿੰਗ ਦੇ ਸ਼ਬਦ ਵਾੜਨੇ ਆ, ਇਹਦੇ 'ਚ 1-2 ਹੋਰ ਵਾੜਨੇ ਆ। ਸਾਡੀ ਗੱਡੀ ਸਾਰੀ ਵੋਕੈਬ 'ਤੇ ਅੜੀ ਰਹਿੰਦੀ ਆ ਤੇ ਹੋਰ ਪਾਸੇ ਅਸੀਂ ਗੜਬੜਾਂ ਕਰ ਦਿੰਦੇ ਹਾਂ। ਇਸ ਕਰਕੇ ਇਹਨੂੰ ਬਾਹਲਾ ਇੰਨਾ ਸਿਰ 'ਤੇ ਨਹੀਂ ਬਿਠਾਉਣਾ ਵੋਕੈਬ ਨੂੰ। ਅੱਜ ਆਪਾਂ ਇੱਕ ਮੇਨ ਚੀਜ਼ ਦੀ ਗੱਲ ਕਰਾਂਗੇ, ਕੱਲਾ ਕਰਕੇ ਨਾ ਆਪਾਂ ਸਾਰੇ ਟੌਪਿਕ ਚੱਕ ਲੈਣੇ ਆ। ਤੁਸੀਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਸੀਜ਼ਨ 2 ਆਪਣਾ, ਸੀਜ਼ਨ 1 'ਚ ਆਪਾਂ ਜਿਹੜਾ ਇੰਟਰੋ ਜਿਹਾ ਕਰਨਾ ਸੀ ਕਰ ਲਿਆ, ਇਹਦੇ 'ਚ ਤਾਂ ਆਪਾਂ ਆਹੀ ਕੁਛ ਚੱਕਣਾ, ਫੱਟੇ ਚੱਕ ਦੇਣੇ ਆ। ਅੱਜ ਆਪਾਂ ਗੱਲ ਕਰਾਂਗੇ ਨਾ ਇੰਟੈਂਸੀਫਾਇਰਸ ਦੀ। ਇੰਟੈਂਸੀਫਾਇਰਸ ਪਤਾ ਕੀ ਹੁੰਦਾ, ਜਦੋਂ ਅਸੀਂ ਰਾਈਟਿੰਗ ਲਿਖ ਰਹੇ ਹਾਂ ਜਾਂ ਸਪੀਕਿੰਗ 'ਚ ਆਪਾਂ ਬੋਲ ਰਹੇ ਹਾਂ, ਉਹਦੇ 'ਚ ਆਪਾਂ ਜਿਹੜੇ ਅਜਿਹੇ ਸ਼ਬਦ ਵਰਤਦੇ ਹਾਂ, ਜਦੋਂ ਉਹ ਸ਼ਬਦ ਵਰਤ ਕੇ ਆਪਾਂ ਆਪਦੀ ਗੱਲ 'ਤੇ ਜ਼ੋਰ ਪਾਈਏ, ਉਹਨਾਂ ਨੂੰ ਕਹਿੰਦੇ ਹੁੰਦੇ ਆ ਇੰਟੈਂਸੀਫਾਇਰਸ।
ਹੁਣ ਦੇਖੋ ਜਿਵੇਂ ਆਪਾਂ ਨੋਰਮਲ ਗੱਲ ਕਹਿੰਦੇ ਹੁੰਦੇ ਨਾ, ਮਾਈ ਰੂਮ ਇਜ਼ ਵੈਰੀ ਸਮੌਲ। ਆਪਾਂ ਜੇ ਕਹਿਣਾ ਹੁੰਦਾ ਮੇਰਾ ਕਮਰਾ ਛੋਟਾ, ਆਪਾਂ ਕਹਿਤਾ ਮੇਰਾ ਕਮਰਾ ਛੋਟਾ, ਕੱਲਾ ਸਮੌਲ ਵਰਤਦਾ, ਪਰ ਆਪਾਂ ਨਾਲ ਵੈਰੀ ਸ਼ਬਦ ਵਰਤਦਾ। ਵੈਰੀ ਆਪਣੇ ਕੋਲ ਹੈਗਾ ਇੰਟੈਂਸੀਫਾਇਰ, ਵੀ ਆਪਾਂ ਦੱਸਤਾ ਵੀ ਬਾਹਲਾ ਹੀ ਛੋਟਾ, ਵੀ ਜਿਹੜੀ ਆਪਾਂ ਉਹ ਗੱਲ ਕਹੀ ਆ ਵੀ ਛੋਟਾ ਹੈਗਾ, ਉਹ ਤੇ ਆਪਾਂ ਹੋਰ ਜ਼ੋਰ ਪਾਤਾ ਵੀ ਕੱਲਾ ਛੋਟਾ ਨਹੀਂ, ਉਹ ਤਾਂ ਬਾਹਲਾ ਹੀ ਛੋਟਾ। ਇਹ ਹੁੰਦੇ ਨੇ ਇੰਟੈਂਸੀਫਾਇਰਸ। ਆਪਾਂ ਲਿਖਤਾ ਮਾਈ ਰੂਮ ਇਜ਼ ਵੈਰੀ ਸਮੌਲ। ਇਹ ਆਪਣੇ ਕੋਲ ਕਾਮਨ ਜਾਂ ਕਹਿ ਲਓ ਬੋਰਿੰਗ ਹੈਗਾ ਨਾ, ਬੋਰਿੰਗ ਸਾਰੇ ਵਰਤੀ ਜਾਂਦੇ ਨੇ ਇਹਨੂੰ, ਨੋਰਮਲ ਆਪਾਂ ਇਹੀ ਵਰਤਦੇ ਹਾਂ। ਹੁਣ ਜੇ ਆਪਾਂ ਵੈਰੀ ਸਮੌਲ ਦੀ ਥਾਂ ਤੇ ਉੱਥੇ ਟਾਈਨੀ ਵਰਤਤਾ, ਮਾਈ ਰੂਮ ਇਜ਼ ਟਾਈਨੀ, ਇਹ ਸ਼ਬਦ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ, ਪਰ ਆਪਾਂ ਇਹਨੂੰ ਵਰਤਣ ਵੇਲੇ ਮੰਨ ਲੈਂਦੇ ਵੀ ਤਾਂ ਵਕੈਬ ਚ ਆਉਂਦਾ ਹੀ ਨਹੀਂ, ਇਹ ਕੀ ਆ ਨਿੱਕਾ ਜਿਹਾ ਮਰਿਆ ਜਿਹਾ ਸ਼ਬਦ ਆ, ਇਹ ਥੋੜੀ ਵਕੈਬ ਦਾ ਸ਼ਬਦ ਹੋਊਗਾ ਕੋਈ, ਪਰ ਇਹ ਅਨਕਾਮਨ ਸ਼ਬਦ ਆ। ਇਹਦਾ ਸਾਨੂੰ ਸਕੋਰ ਮਿਲੂਗਾ ਤੇ ਇਹਦਾ ਸਾਨੂੰ ਜ਼ਰੂਰ ਬੈਨੀਫਿਟ ਮਿਲਣਾ। ਟਾਈਨੀ ਲਿਖਿਆ ਜੇ ਆਪਾਂ ਹੈ ਨਾ, ਵੈਰੀ ਸਮੌਲ ਦੀ ਥਾਂ ਤੇ, ਇਹ ਗੱਲ ਦਾ ਖਿਆਲ ਰੱਖਿਓ। ਅੱਗੇ ਆ ਗਿਆ ਦੇਖੋ, ਆਪਾਂ ਲਿਖਦੇ ਹੁੰਦੇ ਯੂਅਰ ਹਾਊਸ ਇਜ਼ ਸੋ ਬਿਗ, ਆਪਾਂ ਸੋ ਸ਼ਬਦ ਵਰਤ ਲੈਂਦੇ ਹੁੰਦੇ ਆ ਨਾ, ਸੋ ਸਵੀਟ, ਕੁਝ ਵੀ ਆਪਾਂ ਬੜੀਆਂ ਇਹੋ ਜਿਹੀਆਂ ਚੀਜ਼ਾਂ ਕਹਿੰਦੇ ਹੁੰਦੇ ਆ। ਹੁਣ ਯੂਅਰ ਹਾਊਸ ਇਜ਼ ਸੋ ਬਿਗ ਕਹਿਤਾ ਆਪਾਂ, ਇਹ ਵੀ ਇੰਟੈਂਸੀਫਾਇਰ ਆ ਸੋ। ਆਪਾਂ ਇੱਥੇ ਵਰਤ ਦਿੰਦੇ ਹਾਂ ਹੁਣ ਯੂਅਰ ਹਾਊਸ ਇਜ਼ ਇਨੋਰਮਸ। ਇਨੋਰਮਸ ਸਪੈਲਿੰਗਸ ਯਾਦ ਰੱਖ ਲਓ, ਇਹਦਾ ਮਤਲਬ ਵੀ ਇਹੀ ਹੁੰਦਾ ਵੀ ਵੱਡਾ, ਚਾਹੇ ਸਾਈਜ਼ 'ਚ ਹੋਵੇ ਚਾਹੇ ਮਾਤਰਾ 'ਚ ਹੋਵੇ, ਇਨੋਰਮਸ ਹੈ ਨਾ। ਸੋ ਬਿਗ ਦੀ ਥਾਂ ਤੇ ਇਹ ਵਰਤਦਾ। ਹੁਣ ਦੇਖੋ ਅਨਕਾਮਨ ਸ਼ਬਦ ਵਰਤਦਾ ਆਪਾਂ, ਕਿੰਨੀ ਵਧੀਆ ਗੱਲ ਹੋ ਗਈ, ਕਿੱਡਾ ਸੋਹਣਾ ਲੱਗਦਾ ਵਾਕ, ਇੰਟਰਸਟਿੰਗ ਲੱਗਦਾ ਨਾ। ਹੁਣ ਉਹ ਦੇਖੋ ਬੋਰਿੰਗ ਜਿਹਾ ਕੰਮ ਸੀ, ਬਸ ਜੇ ਆਪਾਂ ਵਕੈਬ ਵਾਲੇ ਨੰਬਰ ਕੁੱਟਣੇ ਨੇ ਤਾਂ ਆਪਾਂ ਇਹੀ ਕੰਮ ਕਰਨਾ ਹੁੰਦਾ ਵੀ ਬੋਰਿੰਗ ਤੇ ਮਾਰਦੇ ਆ ਕਾਟਾ ਤੇ ਇੰਟਰਸਟਿੰਗ ਬੰਨੀ ਹੋ ਜਾਂਦੇ ਆ, ਤੇ ਇਹਦੇ ਨਾਲ ਸਾਡਾ ਸਕੋਰ ਆਪੇ ਇੰਪਰੂਵ ਹੋ ਜਾਣਾ। ਅੱਗੇ ਦੇਖੋ ਆਪਾਂ ਇੱਕ ਗੱਲ ਕਹਿੰਦੇ ਨੇ, ਦਿਸ ਮੂਵੀ ਇਜ਼ ਵੈਰੀ ਗੁੱਡ, ਵੈਰੀ ਬੈਡ, ਕੁਝ ਵੀ ਕਹਿ ਲਓ ਹੈ ਨਾ, ਵੈਰੀ ਬੈਡ ਕਹਿ ਲਓ, ਵੈਰੀ ਗੁੱਡ ਕਹਿ ਲਓ, ਇਹ ਆਪਾਂ ਬੜੇ ਅਲੱਗ-ਅਲੱਗ ਥਾਵਾਂ ਤੇ ਵਰਤ ਦਿੰਦੇ ਹਾਂ। ਸਪੀਕਿੰਗ 'ਚ ਵੀ ਵਰਤਦੇ ਹਾਂ, ਰਾਈਟਿੰਗ 'ਚ ਵੀ ਵੈਰੀ ਗੁੱਡ, ਵੈਰੀ ਬੈਡ। ਜੇ ਇਹਨਾਂ ਦੋਨਾਂ ਦੀ ਥਾਵਾਂ ਤੇ ਆਪਾਂ ਵੈਰੀ ਬੈਡ ਦੀ ਥਾਂ ਤੇ ਆਪਾਂ ਆਫੁਲ, ਆਫੁਲ ਵਰਤ ਦਈਏ, ਤੇ ਵੈਰੀ ਗੁੱਡ ਦੀ ਥਾਂ ਤੇ ਐਕਸੀਲੈਂਟ। ਚਲੋ ਹੋ ਸਕਦਾ ਆਫੁਲ ਤਾਂ ਨਾ ਤੁਸੀਂ ਘੱਟ ਵਾਰ ਸੁਣਿਆ ਹੋਵੇ, ਪਰ ਜਿਹੜਾ ਐਕਸੀਲੈਂਟ ਹੈ ਤਾਂ ਆਪਾਂ ਨਿੱਤ ਹੀ ਸੁਣਦੇ ਹਾਂ, ਐਕਸੀਲੈਂਟ। ਨਿੱਕੇ ਹੁੰਦਿਆਂ ਨੂੰ ਸਾਨੂੰ ਐਕਸੀਲੈਂਟ ਮਿਲਦੇ ਹੁੰਦੇ ਸੀ ਕਾਪੀਆਂ 'ਚ, ਉਹੀ ਚੀਜ਼ ਹੈ ਇਹ ਬਸ। ਵੈਰੀ ਗੁੱਡ ਦੀ ਥਾਂ ਤੇ ਐਕਸੀਲੈਂਟ ਲਿਖਤਾ, ਕਿੰਨੀ ਵਧੀਆ ਹੋ ਗਈ ਸਾਡੀ ਲਾਈਨ। ਲੱਗਦਾ ਨਾ ਵੀ ਅਸੀਂ ਇੱਕ ਵਧੀਆ ਇੰਟਰਸਟਿੰਗ ਚੀਜ਼ ਲਿਖੀ ਹੈ ਨਾ। ਪੜ੍ਹ ਕੇ ਦੇਖੋ, ਦਿਸ ਮੂਵੀ ਇਜ਼ ਐਕਸੀਲੈਂਟ, ਦਿਸ ਮੂਵੀ ਇਜ਼ ਵੈਰੀ ਗੁੱਡ, ਫਰਕ ਪਤਾ ਲੱਗਦਾ ਨਾ। ਇਹੀ ਚਾਹੀਦਾ ਬਸ ਉਹਨਾਂ ਨੂੰ, ਕੋਈ ਬਾਹਲੇ ਲੰਮੇ ਚੌੜੇ ਪਹਾੜ ਵਰਗੇ ਸ਼ਬਦ ਨਹੀਂ ਚਾਹੀਦੇ, ਆਹ ਇੰਨਾ ਕੁ ਕੰਮ ਹੀ ਕਰਨਾ। ਲਿਖਤਾ ਐਕਸੀਲੈਂਟ ਬਣ ਗਈ ਗੱਲ, ਤੇ ਜੇ ਵੈਰੀ ਬੈਡ ਆ ਤਾਂ ਆਫੁਲ, ਹੋ ਗਈ ਗੱਲ ਖਤਮ। ਅੱਗੇ ਆ ਗਿਆ ਆਪਾਂ ਕਹਿੰਦੇ ਹੁੰਦੇ ਆਈ ਐਮ ਸ਼ੋਰ, ਇਹ ਸ਼ਬਦ ਤਾਂ ਆਪਾਂ ਬੜਾ ਹੀ ਵਰਤਦੇ ਹਾਂ, ਕਿੰਨਾ ਕਾਮਨ ਆ ਸ਼ੋਰ। ਇਹਦੀ ਥਾਂ ਤੇ ਜੇ ਆਪਾਂ ਸਰਟੇਨ ਵਰਤ ਦਈਏ, ਆਈ ਐਮ ਸਰਟੇਨ, ਕਿੰਨਾ ਵਧੀਆ ਹੋ ਗਿਆ, ਕਿੰਨੀ ਸੋਹਣੀ ਨਵੀਂ ਲਾਈਨ ਬਣ ਗਈ। ਤੇ ਇਹ ਸ਼ਬਦ ਵੀ ਤੁਸੀਂ ਬਹੁਤ ਵਾਰੀ ਸੁਣਿਆ ਹੋਊਗਾ, ਹੋ ਸਕਦਾ ਤੁਹਾਨੂੰ ਵੀ ਲੱਗੇ ਵੀ ਇਹ ਕੋਈ ਵਕੈਬ ਦਾ ਸ਼ਬਦ ਆ, ਹੈਗਾ ਇਹ ਅਨਕਾਮਨ ਸ਼ਬਦ ਨੇ ਸਾਰੇ। ਜੇ ਆਪਾਂ ਐਂ ਅਨਕਾਮਨ ਸ਼ਬਦ ਵਰਤਾਂਗੇ, ਆਪਾਂ ਫੋਕਸ ਕਰਨਾ ਅਨਕਾਮਨ ਸ਼ਬਦਾਂ ਤੇ। ਜੇ ਆਪਾਂ ਇਹ ਜਿਹੜੇ ਆਮ ਵਰਤੋਂ ਚੱਲਦੇ ਰਹਿੰਦੇ ਉਹ ਸ਼ਬਦਾਂ ਨੂੰ ਛੱਡ ਕੇ ਅਨਕਾਮਨ ਵਰਤਦੇ, ਤਾਂ ਆਪਣਾ ਸਕੋਰ ਜ਼ਰੂਰ ਇੰਪਰੂਵ ਹੋਊਗਾ। ਹੁਣ ਅੱਗੇ ਆ ਗਿਆ ਆਪਣੇ ਕੋਲ ਹੀ ਸੋ ਸਮਾਰਟ। ਸੋ ਸਮਾਰਟ ਦੀ ਥਾਂ ਤੇ ਆਪਾਂ ਵਰਤ ਸਕਦੇ ਹਾਂ ਬ੍ਰਿਲੀਅੰਟ। ਬ੍ਰਿਲੀਅੰਟ ਵੀ ਤੁਸੀਂ ਬਹੁਤ ਵਾਰੀ ਸੁਣਿਆ ਹੋਊਗਾ, ਬ੍ਰਿਲੀਅੰਟ, ਇਹਨੂੰ ਵਰਤ ਲਓ, ਹੀ ਇਜ਼ ਬ੍ਰਿਲੀਅੰਟ, ਕਿੰਨਾ ਵਧੀਆ ਹੋ ਗਿਆ। ਉਸ ਤੋਂ ਬਾਅਦ ਹੈ ਨਾ ਆਪਾਂ ਕਈ ਵਾਰੀ ਵਾਕ ਬਣਾਉਣੇ ਜਾਂ ਲਿਖਦੇ ਹਾਂ ਵੈਰੀ ਟੇਸਟੀ ਫੂਡ ਕਹਿੰਦੇ ਆਪਾਂ ਹੈ ਨਾ, ਕੋਈ ਫੂਡ ਤੇ ਸਪੀਕਿੰਗ ਆ ਗਈ ਜਾਂ ਕਿਤੇ ਹੋਰ, ਵੈਰੀ ਟੇਸਟੀ ਆਪਾਂ ਉੱਥੇ ਸ਼ਬਦ ਵਰਤ ਲੈਂਦੇ ਹਾਂ, ਵੈਰੀ ਟੇਸਟੀ ਪੂਰਾ। ਇਹ ਵੀ ਹੈ ਨਾ ਕਾਮਨ ਸ਼ਬਦ ਆ, ਜਿਹਦੀ ਥਾਂ ਤੇ ਆਪਾਂ ਵੈਰੀ ਟੇਸਟੀ ਥਾਂ ਤੇ ਡੈਲੀਸ਼ੀਅਸ ਵਰਤ ਦਿੰਦੇ ਤਾਂ ਬਹੁਤ ਵਧੀਆ ਹੋ ਜਾਂਦਾ। ਤੇ ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਵੀ ਅਨਕਾਮਨ ਸ਼ਬਦ ਆ, ਤੇ ਇਹਦਾ ਵੀ ਸਾਨੂੰ ਫਾਇਦਾ ਤਾਂ ਹੋਣਾ ਹੀ ਆ। ਇਹ ਅਸੀਂ ਦੇਖੋ ਹੈ ਨਾ, ਆਪਾਂ ਅੱਜ ਇੰਟੈਂਸੀਫਾਇਰਸ ਦੀ ਗੱਲ ਕਰ ਲਈ, ਵੀ ਆਪਾਂ ਜਦੋਂ ਆਮ ਹੈ ਨਾ ਬੋਰਿੰਗ ਭਾਸ਼ਾ 'ਚ ਇੰਟੈਂਸੀਫਾਇਰਸ ਵਰਤਦੇ ਹਾਂ, ਵੈਰੀ, ਸੋ, ਰੀਅਲੀ ਵੀ ਆਪਾਂ ਕਦੇ ਕਦੇ ਵਰਤਿਆ ਪਿਆ ਹੁੰਦਾ ਹੈ ਨਾ, ਰੀਅਲੀ ਗੁੱਡ, ਰੀਅਲੀ ਦਿਸ ਹੈ ਨਾ, ਉਹ ਆਪਾਂ ਵਰਤ ਦਿੰਦੇ ਹਾਂ। ਇਹਨਾਂ ਸਾਰੇ ਇੰਟੈਂਸੀਫਾਇਰਸ ਦੀ ਥਾਂ ਤੇ ਜੇ ਆਪਾਂ ਅਨਕਾਮਨ ਸ਼ਬਦ ਲੈ ਆਈਏ, ਇਹ ਜਿੰਨੇ ਕੁ ਆਪਾਂ ਕਰੇ ਆ ਇੰਨੇ ਕੁ ਤੇ ਜੇ ਤੁਸੀਂ ਕੰਮ ਕਰ ਲਓ ਇਹ ਵੀ ਬਹੁਤ ਨੇ। ਆਪਾਂ ਇਹਨਾਂ ਨੂੰ ਛੱਡ ਕੇ ਜੇ ਇਹ ਵਰਤ ਲਈਏ ਤਾਂ ਤੁਸੀਂ ਆਪ ਹੀ ਦੇਖੋ ਰਾਈਟਿੰਗ ਤੇ ਸਪੀਕਿੰਗ ਦੇ ਵਿੱਚ ਕਿੰਨਾ ਫਰਕ ਲੱਗੂਗਾ, ਸਾਨੂੰ ਪੂਰਾ ਫਾਇਦਾ ਹੋਣਾ। ਤੇ ਇਸ ਕਰਕੇ ਉਹ ਹਊਏ ਜੇ ਤੋਂ ਬਚੋ, ਇਹਨਾਂ ਗੱਲਾਂ ਦਾ ਆਪਾਂ ਖਿਆਲ ਰੱਖਣਾ। ਜਦੋਂ ਗੱਲ ਆ ਜੇ ਇੰਗਲਿਸ਼ ਵੋਕੈਬ ਦੀ, ਆਪਾਂ ਉੱਥੇ ਬੜਾ ਉਲਝ ਜਾਂਦੇ ਆ ਵੀ ਅਸੀਂ ਕਿਵੇਂ ਜੇ ਵਰਤਨੇ ਆ, ਕਿਹੜੇ ਕਿਹੜੇ ਸ਼ਬਦ ਵਰਤੀਏ। ਅੱਧੇ ਪਤਾ ਕੀ ਕਰਦੇ ਹੁੰਦੇ ਆ, ਅੱਧੇ ਤਾਂ ਲਿਸਟ ਹੀ ਬਣਾਈ ਫਿਰਦੇ ਹੁੰਦੇ ਆ ਵੀ ਆਹ 5 ਸ਼ਬਦਾਂ ਦੀ ਮੇਰੇ ਕੋਲ ਲਿਸਟ ਆ, ਇਹ ਮੈਂ ਕਿਵੇਂ ਮਰਜ਼ੀ ਕਰੇ, ਇਹ ਤਾਂ ਮੈਂ ਰਾਈਟਿੰਗ 'ਚ ਬਾੜ ਕੇ ਆਊਂ, ਇਹ ਤਾਂ ਮੈਂ ਰਾਈਟਿੰਗ 'ਚ ਧੱਕੇ ਨਾਲ ਐਡ ਕਰੂੰ, ਕੁਛ ਮਰਜ਼ੀ ਹੋ ਜੇ, ਮੈਨੂੰ ਚਾਹੇ ਆਪਦੀ ਲਾਈਨ ਹਿਲਾਉਣੀ ਪੈ ਜੇ, ਇਹਨਾਂ ਨੂੰ ਤਾਂ ਮੈਂ ਧੱਕੇ ਨਾਲ ਵਿੱਚ ਜੋੜੂੰ। ਐਂ ਨਹੀਂ ਕਰਨਾ, ਸਾਰਾ ਪੈਰਾਗ੍ਰਾਫ ਹੀ ਬਦਲ ਜਾਂਦਾ, ਮਤਲਬ ਹੀ ਬਦਲ ਜਾਂਦਾ, ਉੱਤੋਂ ਸਾਡੀ ਸੈਂਟੈਂਸ ਫਾਰਮੇਸ਼ਨ ਗਲਤ ਹੋ ਜਾਂਦੀ ਹੈ। ਕਿਉਂ ਧੱਕਾ ਕਰਨਾ, ਜ਼ਰੂਰੀ ਆ। ਆਰਾਮ ਨਾਲ ਨੋਰਮਲ ਆਪਦਾ ਲਿਖ ਕੇ ਆਓ, ਹੌਲੀ ਹੌਲੀ ਪ੍ਰੈਕਟਿਸ ਕਰੀ ਜਾਓ। ਹੋਰ ਅਜਿਹੇ ਬੜੇ ਤੁਸੀਂ ਨਵੇਂ ਸ਼ਬਦ ਸਿੱਖੋਗੇ ਤੇ ਇਹਦੇ ਨਾਲ ਤੁਸੀਂ ਦੇਖੋਗੇ ਵੀ ਕਿੰਨੀ ਜ਼ਿਆਦਾ ਇੰਪਰੂਵਮੈਂਟ ਹੁੰਦੀ ਆ।
ਉਮੀਦ ਕਰਦੇ ਹਾਂ ਕਿ ਇੰਟੈਂਸੀਫਾਇਰਸ ਵਾਲਾ ਅੱਜ ਵਾਲਾ ਟੌਪਿਕ ਤੁਹਾਨੂੰ ਬਹੁਤ ਵਧੀਆ ਸਮਝ ਆ ਗਿਆ ਹੋਊਗਾ। ਤੁਸੀਂ ਆਪ ਵੀ ਇਹ ਵਿਸ਼ੇ ਤੇ ਰਿਸਰਚ ਕਰੋਗੇ, ਇੰਨਾ ਕੁ ਵੀ ਨੋਟ ਕਰ ਲਓਗੇ ਤੇ ਹੋਰ ਵੀ ਆਪਦੇ ਕੋਲੋਂ ਬਣਾਉਣ ਦੀ ਕੋਸ਼ਿਸ਼ ਕਰੋਗੇ। ਅਨਕਾਮਨ ਸ਼ਬਦ, ਇੰਟਰਸਟਿੰਗ ਵਰਡਸ ਲੱਭੋਗੇ, ਬੋਰਿੰਗ ਤੇ ਮਾਰੋਗੇ ਕਾਟਾ, ਤੇ ਆਪਦੀ ਜਿਹੜੀ ਰਾਈਟਿੰਗ ਆ, ਸਪੀਕਿੰਗ ਆ, ਉਹਨੂੰ ਹੋਰ ਇੰਟਰਸਟਿੰਗ ਬਣਾਓਗੇ। ਜੇ ਫਿਰ ਵੀ ਕੋਈ ਡਾਊਟ ਜਾਂ ਕਨਫਿਊਜ਼ਨ ਆ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇੱਕ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਦੋਂ ਵੀ ਨਵੀਂ ਵੀਡੀਓ ਆਊ ਨਾ ਤੁਹਾਨੂੰ ਪਤਾ ਲੱਗ ਜੂਗਾ ਤੇ ਤੁਸੀਂ ਖੋਲ੍ਹ ਕੇ ਦੇਖ ਲਓਗੇ, ਉਹ ਨੋਟੀਫਿਕੇਸ਼ਨ ਜੀ ਆ ਜਾਂਦੀ ਹੁੰਦੀ ਆ। ਨਹੀਂ ਤਾਂ ਵਾਲੇ ਵੀਰ ਵਾਲੀਆਂ ਭੈਣਾਂ ਹੀ ਕਹੀ ਜਾਂਦੇ ਵੀ ਸਾਨੂੰ ਵੀਡੀਓ ਦਾ ਪਤਾ ਨਹੀਂ ਲੱਗਿਆ। ਉਹ ਨਾਲ ਘੰਟੀ ਜੀ ਵੀ ਦੱਬ ਲਿਓ, ਫਿਰ ਤੁਹਾਨੂੰ ਸਕਰੀਨ 'ਤੇ ਨਾ ਨੋਟੀਫਿਕੇਸ਼ਨ ਆ ਜੂਗੀ ਵੀ ਨਵੀਂ ਵੀਡੀਓ ਅਪਲੋਡ ਹੋਈ ਆ ਤੇ ਤੁਸੀਂ ਦੇਖ ਲਓਗੇ। ਅਗਲੀ ਵੀਡੀਓ ਲੈ ਕੇ ਜਲਦੀ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।